ਮਾਰੂ ਮਹੱਲਾ ਪਹਿਲਾ, ਹਰ ਸਾਮੀਤ ਨਾਹੀ ਮੈਂ ਕੋਈ। ਨਾਹੀ ਮੈਂ ਕੋਈ, ਹਰ ਸਾ ਮੀਤ ਇੱਥੇ ਵਿਸਰਾਮ, ਨਾਹੀ ਮੈਂ ਕੋਈ। ਜਿਨ ਤਨ ਮਨ ਦੀਆ ਸੁਰਤ ਸਮੋਈ, ਸਰਬ ਜੀਆ ਪ੍ਰਤਪਾਲ ਸੰਭਾਲੇ, ਸੋ ਅੰਤਰ ਦਾਨਾ ਬੀਨਾ ਹੇ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮਹਿ ਰਤਨ ਲਾਲ ਬਹੁ ਸਾਰੇ, ਮੋਤੀ ਮਾਨਕ ਹੀਰਾ ਹਰ ਜਸ। ਹਾਂ, ਮੋਤੀ ਮਾਣਕ ਹੀਰਾ ਹਰ ਜਸ ਇੱਥੇ ਵਿਸਰਾਮ। ਮੋਤੀ ਮਾਨਕ ਹੀਰਾ ਹਰ ਜਸ, ਗਾਵਤ ਮਨ ਤਨ ਭੀਨਾ ਹੇ। ਹਰ ਅਗਮ ਅਗਾਹ ਅਗਾਧ ਨਿਰਾਲਾ, ਹਰ ਅੰਤ ਨਾ ਪਾਈਐ। ਹਰ ਅੰਤ ਨਾ ਪਾਈਐ, ਹਰ ਪਾਤੇ ਯਮਕ। ਹਰ ਅੰਤ ਨਾ ਪਾਈਐ ਗੁਰ ਗੋਪਾਲਾ, ਸਤਿਗੁਰ ਮਤ ਤਾਰੇ ਤਾਰਨ ਹਾਰਾ। ਸਤਿਗੁਰ ਮਤ ਤਾਰੇ ਤਾਰਨ ਹਾਰਾ ਇੱਥੇ ਵਿਸਰਾਮ ਹੈ। ਸਤਿਗੁਰ ਮਤ ਤਾਰੇ ਤਾਰਨ ਹਾਰਾ, ਮੇਲ ਲਏ ਰੰਗ ਲੀਨਾ ਹੇ। ਸਤਿਗੁਰ ਵਜਹੁ ਮੁਕਤ ਕਨੇਹੀ, ਓਹ ਆਦਿ ਜੁਗਾਦੀ ਰਾਮ ਸਨੇਹੀ। ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸੇ ਅਵਗੁਣ ਕੀਨਾ ਹੇ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ। ਜਮ ਜਾਗਾਤ ਨਾਹੀ ਕਰ ਲਾਗੈ, ਜਿਸ ਅਗਨ ਬੁਝੀ ਠਰ ਸੀਨਾ ਹੇ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਓਹ ਜੋਗੀ ਪੁਰਖ ਓਹ ਸੁੰਦਰ ਨਾਰੀ। ਅਹਿੰਸ ਭੋਗੈ ਚੋਜ ਬਿਨੋਦੀ, ਉਠ ਚਲਤੈ ਮਤਾ ਨਾ ਕੀਨਾ ਹਾਂ, ਹੇ। ਉੱਠ ਚਲਤਾ ਮਤਾ ਨਾ ਕੀਨਾ ਹੀ। ਸ੍ਰਿਸ਼ਟ ਉਪਾਏ ਰਹੇ ਪ੍ਰਭ ਛਾਜੈ, ਪੌਣ ਪਾਣੀ ਬੈਸੰਤਰ ਗਾਜੈ। ਮਨੁਆ ਡੋਲੈ ਦੂਤ ਸੰਗਤ ਮੇਲ, ਸੋ ਪਾਏ ਜੋ ਕਿਛ ਕੀਨਾ ਹੇ। ਨਾਮ ਵਿਸਾਰ ਦੋਖ ਦੁਖ ਸਹੀਐ, ਹੁਕਮ ਭਇਆ ਚੱਲਣਾ ਕਿਉ ਰਹੀਐ। ਨਰਕ ਕੂਪ ਮਹਿ ਗੋਤੇ ਖਾਵੈ। ਹਾਂ, ਦੋਵੇਂ ਕੱਕੇ ਬੋਲਨੇ ਐ। ਨਰਕ ਕੂਪ ਮਹਿ ਗੋਤੇ ਖਾਵੈ ਖਾਵੈ। ਜਿਉ ਜਲ ਤੇ ਬਾਹਰ ਮੀਨਾ ਹੇ, ਚੌਰਾਸੀ ਨਰਕ ਸਾਕਤ ਭੋਗ ਆਈਐ। ਜੈਸਾ ਕੀਚੈ ਤੈਸੋ ਪਾਈਐ, ਸਤਿਗੁਰ ਵਜਹੁ ਮੁਕਤ ਨਾ ਹੋਈ। ਕਿਰਤ ਵਾਧਾ ਗ੍ਰਸ ਦੀਨਾ ਹੇ, ਖੰਡੇ ਧਾਰ ਗਲੀ ਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਹਾਂ, ਪੀੜੀ ਪੋਲਾ ਬੋਲਣਾ ਹੈ। ਮਾਤ ਪਿਤਾ ਕਲਤਰ ਸੋਤ ਬੇਲੀ ਨਾਹੀ, ਹਾਂਜੀ, ਮਾਤ ਪਿਤਾ ਕਲਤਰ ਸੋਤ ਬੇਲੀ ਨਾਹੀ। ਬਿਨ ਹਰ ਰਸ ਮੁਕਤ ਨਾ ਕੀਨਾ ਹੇ। ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਓਹੋ, ਬੇਨ ਗੁਰ ਪਰਮੇਸ਼ਰ ਕੋਈ ਨਾਹੀ। ਹਾਂ, ਬੇਨ ਗੁਰ ਪਰਮੇਸ਼ਰ ਕੋਈ ਨਾਹੀ। ਬੇਨ ਗੁਰ ਪਰਮੇਸ਼ਰ ਕੋਈ ਨਾਹੀ, ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀਨਾ ਹੇ। ਕੂੜ ਛੋੜ ਸਾਚੇ ਕਉ ਧਾਵਹ,
ਜੋ ਇੱਛਹੁ ਸੋਈ ਫਲ ਪਾਵਹੁ, ਸਾਚ ਵਖਰ ਕੇ ਵਾਪਾਰੀ ਵਿਰਲੇ, ਲੈ ਲਾਹਾ ਸੌਦਾ ਕੀਨਾ ਹੈ। ਹਰ ਹਰ ਨਾਮ ਵਖਰ ਲੈ ਚੱਲਹੁ, ਦਰਸਨ ਪਾਵਹੁ ਸਹਿਜ ਮਹੱਲਹੁ। ਇਹ ਮਹੱਲਾ ਉਚਾਰਨ ਕਰਨਾ ਹੈ, ਮਹਿਲੋ ਨਹੀਂ ਕਹਿਣਾ। ਦਰਸ਼ਨ ਪਾਵਹੁ ਇੱਥੇ ਵਿਸਰਾਮ, ਸਹਿਜ ਮਹੱਲਾ ਹੋ। ਗੁਰਮੁਖ ਖੋਜ ਲਹਿ ਜਾਨ ਪੂਰੇ, ਇਉ ਸਮਦਰਸੀ ਚੀਨਾ ਹੈ। ਪ੍ਰਭ ਬੇਅੰਤ ਗੁਰਮਤ ਕੋ ਪਾਵਹਿ, ਗੁਰ ਕੈ ਸ਼ਬਦ ਮਨ ਕਉ ਸਮਝਾਵਹਿ। ਗੁਰ ਕੀ ਬਾਣੀ ਸਤਿਗੁਰ ਕੀ ਬਾਣੀ ਸਤਿਗੁਰ ਕੀ ਬਾਣੀ ਸਤ ਸਤ ਕਰ ਮੰਨਹੁ, ਇਉ ਆਤਮ ਰਾਮੈ ਲੀਨਾ ਹੈ। ਨਾਰਦ ਸਾਰਦ ਸੇਵਕ ਤੇਰੇ, ਤ੍ਰਿਭਵਨ ਸੇਵਕ ਵੱਡੋ ਵਡੇਰੇ, ਸਭ ਤੇਰੀ ਕੁਦਰਤ ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਨ ਕੀਨਾ ਹੈ। ਇੱਕ ਦਰ ਸੇਵਹਿ ਦਰਦ ਵੰਜਾਏ, ਇੱਕ ਦਰ ਸੀ ਵਹਿ ਦਰਦ ਮਈਆਏ। ਇੱਕ ਦਰ ਸੇਵਹਿ ਦਰਦ ਵੰਜਾਏ, ਓਏ ਦਰਗਹਿ ਪੈਦੇ ਸਤਿਗੁਰੂ ਛਡਾਏ। ਹਉਮੈ ਬੰਧਨ ਸਤਿਗੁਰ ਤੋੜੇ, ਜਿਤ ਚੰਚਲ ਚਲਨ ਨਾ ਦੀਨਾ ਹੈ। ਸਤਿਗੁਰ ਮਿਲਹੁ ਚੀਨਹੁ ਬੇਦਸਾਈ, ਜਿਤ ਪ੍ਰਭ ਪਾਵਹੁ ਗਣਤ ਨਾ ਕਾਈ। ਹਉਮੈ ਮਾਰ ਕਰਹੁ ਗੁਰ ਸੇਵਾ, ਜਨ ਨਾਨਕ ਹਰ ਰੰਗ ਭੀਨਾ ਹੈ। ਮਾਰੂ ਮਹੱਲਾ ਪਹਿਲਾ, ਅਸੁਰ ਸਧਾਰਨ ਰਾਮ ਹਮਾਰਾ। ਇਸਨੂੰ ਅਸੁਰ ਉਚਾਰਨ ਕਰਨਾ, ਅੱਗੇ ਹੈ ਸਧਾਰਨ, ਸੰਘਾਰਨ ਨਹੀਂ ਬੋਲਣਾ। ਅਸੁਰ ਸਧਾਰਨ ਰਾਮ ਹਮਾਰਾ, ਘਾਟ ਘਟ ਰਮਈਆ ਰਾਮ ਪਿਆਰਾ। ਨਾਲੇ ਅਲਖ ਨਾ ਲਖੀਐ ਮੂਲੇ, ਗੁਰਮੁਖ ਲਿਖ ਵਿਚਾਰਾ ਹੇ। ਗੁਰਮੁਖ ਸਾਧੂ ਸਰਣ ਤੁਮਾਰੀ, ਕਰ ਕਿਰਪਾ ਪ੍ਰਭ ਪਾਰ ਉਤਾਰੀ। ਅਗਨ ਪਾਣੀ ਸਾਗਰ ਅਤ ਗਹਿਰਾ, ਗੁਰ ਸਤਗੁਰ ਪਾਰ ਉਤਾਰਾ ਹੇ। ਮਨਮੁਖ ਅੰਦੁਲੇ ਸੂਝੀ ਨਾਹੀ, ਆਵਹਿ ਜਾਹਿ ਮਰਹਿ ਮਰ ਜਾਹੀ। ਪੂਰਬ ਲਿਖਿਆ ਲੇਖ ਨ ਮਿਟਈ, ਜਾਮਦਾਰ ਅੰਧ ਖੁਆਰਾ ਹੀ। ਇੱਕ ਆਵਹਿ ਜਾਵਹਿ ਘਰ ਵਾਸ ਨ ਪਾਵਹਿ, ਕਿਰਤ ਕੇ ਬਾਧੇ ਪਾਪ ਕਮਾਵਹਿ। ਅੰਦੁਲੇ ਸੋਝੀ ਬੂਝ ਨ ਕਾਈ, ਲੋਭ ਬੁਰਾ ਅਹੰਕਾਰਾ ਹੀ। ਅੰਦੁਲੇ ਪਾਤੇ ਯਮਕ ਲਾ ਦੇਣੀ, ਫਿਰ ਬਿਨ ਕਿਆ ਤਿਸ ਧਨ ਸੀਗਾਰਾ, ਪਰ ਫਿਰ ਰਾਤੀ ਖਸਮ ਵਿਸਾਰਾ। ਜਿਉ ਬੇਸੁਆ ਪੂਤ ਬਾਪ ਕੋ ਕਹੀਐ, ਤਿਉ ਫੋਕਟ ਕਾਰ ਵਿਕਾਰਾ ਹੇ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਉ ਬੇਸੁਆ ਪੂਤ ਇੱਥੇ ਠਮਕ ਲਾ ਦਿੰਦੀ ਹੈ, ਬਾਪ ਇੱਥੇ ਯਮਕ ਜੀ ਲਾ ਕੇ ਬੋਲਣਾ, ਬਾਪ ਕੋ ਕਹੀਐ ਇੱਥੇ ਵਿਸਰਾਮ ਹੈ, ਤਿਉ ਫੋਕਟ ਕਾਰ ਵਿਕਾਰਾ ਹੇ। ਪ੍ਰੇਤ ਪਿੰਜਰ ਮਹਿ ਦੁਖ ਘਨੇਰੇ, ਨਰਕ ਪਚਹਿ ਅਗਿਆਨ ਅੰਧੇਰੇ। ਧਰਮ ਰਾਏ ਕੀ ਬਾਕੀ ਲੀਜੈ, ਜਿਨ ਹਰ ਕਾ ਨਾਮ ਵਿਸਾਰਾ ਹੇ।
ਸੂਰਜ ਤਪੈ ਅਗਨ ਬਿਖ ਝਾਲਾ ਅਪਤ ਪਸੂ ਮਨਮੁਖ ਬੇਤਾਲਾ। ਇਹ ਅਪਤ ਹੀ ਚਾਲ ਅਨੁਸਾਰ ਉਚਾਰਨ ਕਰਨਾ, ਕਈ ਅਪਾਤ ਕਰਦੇ ਹਨ ਪਰ ਅਪਤ ਹੀ ਸੰਪਰਦਾ ਚ ਕਰਾਇਆ ਜਾਂਦਾ ਹੈ। ਅਪਤ ਪਸੂ ਮਨਮੁਖ ਬੇਤਾਲਾ ਆਸਾ ਮਨਸਾ ਕੂੜ ਕਮਾਵਹਿ ਰੋਗ ਬੁਰਾ ਬੁਰਿਆਰਾ ਹੇ ਮਸਤਕ ਭਾਰ ਕੱਲਰ ਸਿਰ ਭਾਰਾ ਕਿਉ ਕਰ ਭਵਜਲ ਲੰਘਸ ਪਾਰਾ ਸਤਿਗੁਰ ਬੋਹਿਤ ਆਦਿ ਜੁਗਾਦੀ ਰਾਮ ਨਾਮ ਨਿਸਤਾਰਾ ਹੇ।